सब कुछ तू है, तू है मेरे प्यारे। तेरी कुदरत कौ बन जाई जी, भूले मार्ग जिन्हें बताया, ऐसा गुर वडभागी पाया, सिमर मना राम नाम चितारे, बस रहे हृदय गुर चरण प्यारे। ऐसे दीन दयालु सतगुरु सारी कायनात दे रहवर, मनुखता दे रहवर, सांझे साईं एक पिता एकस के हम बारक, तू मेरा गुरहाई दी सिख्या जहान नू बख्श के एक अकाल पुरख दे नाल जोड़न वाले साहिब श्री गुरु नानक देव जी महाराज, जिन्हां दा पावन प्रकाश पुरब दिहाड़ा समुची लुकाई बड़ी श्रद्धा भावना दे नाल मना रही है। गुरद्वारा श्री गुरु सिंह सभा नूबगढ़ दियां समूह इलाका निवासी संगतां जिन्हां ने उपराला कीता है, अज दे दिन धन गुरु नानक साहिब महाराज जी दे पावन प्रकाश पुरब दिहाड़े नूं समर्पित महान गुरमत समागम उलीके गए है, जिन्हां दी हाजरी आप जी भर लै भागां वाले हां, जो ऐसे शहनशाह आलम धन गुरु ग्रंथ साहिब महाराज सच्चे पातशाह जी की हजूरी अंदर सुपाए मान हो करके रब दे दिते हुए जीवन नूं सफला कर रहे हैं। आप जी हुणे शब्द सरवण कर रहे सौ, खाक संतन की देहू प्यारे, आए पिया हर तेरे द्वारे, दर्शन पेखत मन आकावै, नानक मिलन सुपाई जी। जदों मन करके गुरु दे नाल मेल हो जाए ना, ये ऐसा मेल है, ये एक बारी हो जाए उस तो बाद विछोड़े दा मूंह नहीं वेखना पैंदा। तन करके असीं बड़ी बारी गुरु नूं मिलदे हां, मिलके चले जाने, बिछोड़ा है उही दुनियावी आत्मिक चिंतावां, मन दे विच उठन वाले कूड़ दे फुरने निरंतर जारी रहिंदे। लेकिन बाणी सानूं इह समझाउंदी है वी जे गुरु दा दर्शन हो जाए ते फिर चिंतावां दा तां खात्मा हो जांदा है। ते माफ करो जे मैं अपनी गल करां, मैं तां दिन विच पता नहीं किन्नी वारी दर्शन कर लैंदा है, लेकिन आत्मिक गति नहीं, मानसिकता उत्थे दी उत्थे है। इहदा कारण की है? तो जे विवेकशीलता दे नाल विचार करोगे तो इहदा कारण इहो वी हजे तक असीं गुरु नूं मिले नहीं आ, कोई सतनाम श्री वाहिगुरू। जे मिलना तो फिर सज्जन ठग बनना पड़ा, मैं कहना कौडा राक्षस बन जाइए अपन। हुण सवेरे मैं विचार कीती सी, उह कहिंदे भाई साहब ये की कह रहे हो, सानूं कौडा राक्षस बन दी कह रहे हो, सज्जन ठग बन दी। मैं कहा बन जावांगे तो चंगे रहांगे, बनना चाहीदा है। क्योंकि सज्जन ठग जिहनूं ठग कह के संबोधन किया जाता है वो शख्स है जिन्हें एक हजूरी गुरु नानक साहिब महाराज की माणी है, तो एक शब्द गुरु के मुख चो सुने, तो गुरु का ही हो गया को सतनाम श्री वाहिगुरू एक शब्द में। तो मैनू सारी जिंदगी हो गई है कीर्तन करते हूँ। आप विचार करिए ना, विचार ओए एकत्र मिलो मेरे भाई, दुविधा दूर करो ले मिलाई, गुरु नानक का प्रकाश पुरब मना रहे हैं। तो सोचिए भी बाबिया नानका तेरे सिखा मन के फुरने क्यों नहीं मरते अंदर दे, उलझना क्यों दिमाग में? पता नहीं किन्ने सहज पाठ कर ले, किन्ने करवा ले, किन्ने सुन ले, लेकिन मन उदे तड़फे फिरदा, उदा ईरखा भी आ रही है, क्रोध भी आ रहा, वासना भी अंदर प्रबल जन्म लै रही है। तो मतलब दर्शन होया नहीं, हजे मेल होए नहीं। गुरदेव पातशाह की बाणी कहती है, मेरे तो पहला बड़े सत्कारयोग बुलारिया ने तुहानू गुरमत दे नाल जोड़िया, सत्कारयोग भाई साढ़े वड्डे वीर गुरमीत सिंह जी मुक्ति साहब के गुरद्वारा साहब के आदि ग्रंथी साहब आप जी ने विचार नाल जोड़ रहे सन। गुरु नानक साहब जी का प्रकाश पुरब दिहाड़ा मनाउणा
ਇਹਦਾ ਇੱਕ ਮਕਸਦ ਬਣਾਈਏ ਆਪਣੇ ਹਿਰਦੇ ਵਿੱਚ। ਮਕਸਦ ਮਕਸਦ ਕੀ ਹੈ? ਵੀ ਕੇਵਲ ਰੰਗ ਤਮਾਸ਼ੇ ਵੇਖ ਕੇ ਚਲੇ ਜਾਣਾ ਜਾਂ ਲੰਗਰ ਛੱਕ ਕੇ ਚਲੇ ਜਾਣਾ, ਇਹ ਮਕਸਦ ਨਹੀਂ ਹੈ। ਇਕੱਠ ਕਰਨਾ ਮਕਸਦ ਨਹੀਂ ਹੈ, ਭੀੜ ਇਕੱਠੀ ਕਰਨਾ ਮਕਸਦ ਨਹੀਂ ਹੈ। ਮਕਸਦ ਹੈ ਗੁਰੂ ਨਾਨਕ ਦੀ ਉਸ ਕਿਰਪਾ ਨੂੰ ਆਪਣੀ ਜ਼ਿੰਦਗੀ ਵਿੱਚ ਕਮਾਉਣਾ ਜਿਹੜੀ ਸ਼ਬਦ ਦੇ ਰੂਪ ਦੇ ਵਿੱਚ ਸਾਰੀ ਮਨੁੱਖਤਾ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ੀ। ਤੇ 524 ਵਾਰੀ ਸਤਿਗੁਰੂ ਕਹਿੰਦੇ ਆ ਬਾਣੀ ਦੇ ਵਿੱਚ, ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਤਮਿਕ ਮੇਲ ਜੇ ਰੱਬ ਨਾਲ ਹੋਣਾ ਹੈ ਤੇ ਇਸੇ ਸ਼ਬਦ ਗੁਰੂ ਦੀ ਕਿਰਪਾ ਨਾਲ ਹੋਣਾ, ਜਿਹੜਾ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਆਪਾਂ ਗੁਰੂ ਨਾਨਕ ਦਾ ਪੜ੍ਹਦੇ। ਹੁਣ ਉਹ ਸ਼ਬਦ ਜਦੋਂ ਇੱਥੇ ਆਏਗਾ ਫਿਰ ਹੀ ਕਪਾਟ ਖੋਲਣਗੇ ਨਾ, ਮਿਲਣ ਤਾਂ ਫਿਰ ਹੀ ਆਉਣਾ, ਮੇਲ ਤਾਂ ਫਿਰ ਹੀ ਆਉਣਾ, ਫਿਰ ਹੀ ਉਹ ਅੰਦਰ ਦਾ ਜ਼ਹਿਰ ਬਾਹਰ ਨਿਕਲਣਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਦਾ। ਇੱਕ ਮ੍ਰਿਗ ਅਗਿਆਨੀ ਹੈ, ਸਾਰੀ ਜ਼ਿੰਦਗੀ ਕਸਤੂਰੀ ਦੀ ਭਾਲ ਕਰਦਾ ਕਰਦਾ ਭੱਜਿਆ ਫਿਰਦਾ ਰਿਹਾ ਜੰਗਲ ਵਿੱਚ ਸਾਰੀ ਜ਼ਿੰਦਗੀ। ਬੜੀ ਖੁਸ਼ਬੋਈ ਆਉਂਦੀ ਸੀ, ਕਹਿੰਦਾ ਕਸਤੂਰੀ ਕਿੱਥੇ, ਕਸਤੂਰੀ ਕਿੱਥੇ, ਨਹੀਂ ਲੱਭੀ। ਮ੍ਰਿਗ ਨੂੰ ਇਹ ਗਿਆਨ ਹੀ ਨਹੀਂ ਹੋਇਆ ਵੀ ਜਿਸ ਕਸਤੂਰੀ ਦੀ ਭਾਲ ਪਿੱਛੇ ਭਟਕਦਾ ਭਟਕਦਾ ਮਰ ਗਿਆ, ਅਸਲ ਮਾਇਨੇ ਵਿੱਚ ਉਹ ਕਸਤੂਰੀ ਉਹਦੇ ਸਰੀਰ ਦਾ ਹੀ ਇੱਕ ਅੰਗ ਹੈ, ਉਹਦੇ ਸਰੀਰ ਦਾ ਹਿੱਸਾ ਹੈ। ਜਿਸ ਰੱਬ ਦੀ ਭਾਲ ਦੇ ਲਈ ਵੱਖੋ ਵੱਖਰੇ ਧਰਮ ਕਰਮ ਤੀਰਥ ਵਰਤ ਦਾਨ ਪੁੰਨ ਬਹੁਤ ਕੁਛ ਮਨੁੱਖ ਕਰਦਾ ਹੈ, ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਤੇਰੇ ਤੋਂ ਬਾਹਰ ਨਹੀਂ, ਤੇਰੇ ਅੰਦਰ ਵਸਿਆ। ਘੱਟ ਹੀ ਭੀਤਰ ਖੋਜੋ ਭਾਈ, ਅੰਦਰ ਖੋਜ, ਅੰਦਰ ਲੱਭ ਉਹਨੂੰ। ਤੇ ਲੱਭਣਾ ਕਿਵੇਂ ਹੈ? ਅੰਦਰ ਤਾਂ ਅਗਿਆਨਤਾ ਦਾ ਹਨੇਰਾ ਹੀ ਐਡਾ ਧੁੱਪ ਹੈ। ਜਿਸ ਤਰ੍ਹਾਂ ਧੁੰਦ ਦਾ ਜ਼ਿਕਰ ਭਾਈ ਸਾਹਿਬ ਕਰ ਰਹੇ ਸੀ ਭਾਈ ਗੁਰਦਾਸ ਜੀ ਦੇ ਸ਼ਬਦ ਵਿੱਚੋਂ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਜਗ। ਹੁਣ ਅੰਦਰ ਧੁੰਦ ਪਈ ਹੋਈ ਹੈ ਵਿਕਾਰਾਂ ਦੀ, ਤੇ ਧੁੰਦ ਤਾਂ ਸੂਰਜ ਨੂੰ ਵੀ ਬੁਝਾ ਦਿੰਦੀ ਹੈ, ਤੇ ਸਾਨੂੰ ਫਿਰ ਰਤਨ ਕਿੱਥੋਂ ਲੱਭਣਾ? ਅੰਦਰ ਰਤਨ ਲੱਭਣ ਦੇ ਲਈ ਗੁਰੂ ਦਾ ਗਿਆਨ ਪ੍ਰਗਟ ਕਰਨਾ ਪਏਗਾ। ਬਲਿਆ ਗੁਰ ਗਿਆਨ, ਜੋ ਗੁਰੂ ਬਖਸ਼ ਰਿਹਾ ਇਹਨੂੰ ਚੇਤਨਾ ਦੇ ਨਾਲ ਸੁਣਨਾ ਤੇ ਸੁਣ ਕੇ ਹਿਰਦੇ ਦੇ ਵਿੱਚ ਵਿਚਾਰਨਾ, ਫਿਰ ਉਹ ਗਿਆਨ ਦਾ ਰਤਨ, ਗਿਆਨ ਦਾ ਪ੍ਰਕਾਸ਼ ਅੰਦਰ ਹੁੰਦਾ, ਗਿਆਨ ਦਾ ਦੀਵਾ ਅੰਦਰ ਬਲਦਾ ਹੈ। ਹਰ ਰਤਨ ਪਦਾਰਥ ਲਾਦਾ, ਤੇ ਅੰਦਰ ਵਸਿਆ ਹੋਇਆ ਪਰਮੇਸ਼ਰ ਉਹਦੇ ਦੀਦਾਰ ਹੋ ਜਾਂਦੇ ਨੇ। ਆਤਮਿਕ ਮੇਲ ਜਿਹੜਾ ਪਰਮਾਤਮਾ ਦੇ ਨਾਲ ਹੋ ਜਾਂਦਾ, ਕੁਦਰਤ ਦੇ ਵਿੱਚੋਂ ਕਾਦਰ ਦੇ ਦਰਸ਼ਨ ਹੋ ਜਾਂਦੇ ਆ। ਤੇ ਸਤਿਗੁਰੂ ਕਹਿੰਦੇ ਜਿਹੜੀਆਂ ਅੱਖਾਂ ਕੁਦਰਤ ਵਿੱਚੋਂ ਕਾਦਰ ਨੂੰ ਵੇਖ ਲੈਣ ਉਹਨਾਂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਦਿਸੰਦੋ ਮਾਂ ਪਿਓ, ਉਹਨਾਂ ਨੂੰ ਸ਼ਬਦਾਂ ਵਿੱਚ ਦੱਸਿਆ ਨਹੀਂ ਜਾ ਸਕਦਾ। ਇੱਕ ਕਿਣਕਾ ਅਗਰ ਹਿਰਦੇ ਵਿੱਚ ਵਸ ਜਾਏ ਉਸ ਜੀਵਨ ਦੀ ਮਹਿਮਾ ਨੂੰ ਸ਼ਬਦ ਬਿਆਨ ਹੀ ਨਹੀਂ ਕਰ ਸਕਦਾ। ਕਿਣਕਾ ਏਕ ਜਿਸ ਜੀਵ ਸਾਵੇ ਤਾਂ ਕੀ ਮਹਿਮਾ ਗਣੀ ਨੇ ਆਵੇ। ਏਡਾ ਵੱਡਾ ਜੀਵਨ ਬਣ ਜਾਂਦਾ, ਗੁਰੂ ਦੇ ਨਾਲ ਮਿਲ ਕੇ ਗੁਰੂ ਦਾ ਹੀ ਰੂਪ ਬਣ ਜਾਂਦਾ। ਭਾਈ ਲਹਿਣਾ ਗੁਰੂ ਨਾਲ ਮਿਲਿਆ, ਗੁਰੂ ਹੀ ਬਣ ਗਿਆ, ਗੁਰੂ ਅੰਗਦ ਦੇਵ ਬਣ ਗਿਆ, ਗੁਰਸਦ ਨਾਮ ਸ਼੍ਰੀ ਵਾਹਿਗੁਰੂ। ਅਮਰਦਾਸ ਜੀ ਜਦੋਂ ਗੁਰੂ ਨਾਲ ਜੁੜਦੇ ਨੇ, ਗੁਰੂ ਨਾਲ ਜੁੜ ਕੇ ਗੁਰੂ ਦਾ ਰੂਪ ਹੋ ਜਾਂਦੇ ਨੇ। ਭਾਈ ਜੇਠਾ ਜਦੋਂ ਗੁਰੂ ਦੇ ਨਾਲ ਜੁੜਿਆ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬਣ ਗਏ। ਹੁਣ ਜੀਵਨ ਦੀ ਗਤੀ ਤਾਂ ਹੀ ਹੋ ਗਈ ਨਾ ਜੀ, ਆਤਮਿਕ ਮੇਲ, ਸਤਿਗੁਰੂ ਨੂੰ ਸਭ ਕੁਝ ਵੇਖਦਾ। ਜੇਤਾ ਜਗਤ ਸੰਸਾਰ ਡਿੱਠੇ ਮੁਕਤਨ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸਤਿਗੁਰੂ ਕਹਿੰਦੇ ਉਹਨਾਂ ਚਿਰ ਮੁਕਤੀ ਨਹੀਂ ਜਿੰਨਾ ਚਿਰ ਸ਼ਬਦ ਦੀ ਵਿਚਾਰ ਤੇਰੀ ਸੁਰਤ ਦਾ ਆਧਾਰ ਨਹੀਂ ਬਣਦੀ। ਹੁਣ ਸ਼ਬਦ ਦੀ ਵਿਚਾਰ ਦੀ ਮੈਂ ਗੱਲ ਕਰਾਂ, ਜਿਹੜੇ ਸੱਜਣ ਠੱਗ ਦੀ ਮੈਂ ਗੱਲ ਕਰ ਰਿਹਾ। ਹੁਣ ਠੱਗ ਸੱਜਣ ਠੱਗ ਵਰਗਾ ਜੀਵਨ ਜੇ ਹੋ ਜਾਏ ਨਾ, ਤੇ ਉਹਦੀ ਵਰਗੀ ਚੇਤਨਾ ਕਿਤੇ ਪਾਲਦੀ ਹੈ ਤੇ ਗੁਰੂ ਤਖਤਾ ਪਲਟ ਦਿੰਦਾ। ਮੈਂ ਕਹਿੰਦਾ ਠੱਗ ਸੀ, ਲੇਕਿਨ ਹੁਣ ਸਤਿਕਾਰਯੋਗ ਭਾਈ ਸੱਜਣ ਜੀ ਨੇ ਸਿੱਖੀ ਦੇ ਪਹਿਲੇ ਪ੍ਰਚਾਰਕ ਬਣੇ ਸੀ ਗੁਰੂ ਨਾਨਕ ਦੇ ਸ਼ਬਦ ਦੀ ਪ੍ਰਾਪਤੀ ਕਰਕੇ। ਸਤਿਗੁਰੂ ਜਾਂਦੇ ਆ, ਸੱਜਣ ਠੱਗ ਉਡੀਕਦਾ, ਛੁਰਾ ਹੱਥ ਵਿੱਚ ਫੜਿਆ ਤੇ ਕਿਹੜੇ ਵੇਲੇ ਬਾਬਾ ਸੌਵੇਂ ਤੇ ਬਾਬੇ ਨੂੰ ਖਤਮ ਕਰਦੇ ਆ ਤੇ ਲੁੱਟ ਲਵਾਂ। ਪਰ ਉਹਨੂੰ ਇਹ ਨਹੀਂ ਪਤਾ ਵੀ ਅੱਜ ਗੁਰੂ ਨਾਨਕ ਨੇ ਤੈਨੂੰ ਹੀ ਲੁੱਟ ਲੈਣਾ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਸ ਬਾਬੇ ਦੇ ਸੌਣ ਦਾ ਇੰਤਜ਼ਾਰ ਕਰ ਰਿਹਾ ਉਹ ਬਾਬਾ ਤਾਂ ਤੈਨੂੰ ਜਨਮਾਂ ਜਨਮਾਂਤਰਾਂ ਤੋਂ ਸੁੱਤੇ ਹੋਏ ਨੂੰ ਅਗਿਆਨਤਾ ਦੀ ਨੀਂਦ ਵਿੱਚੋਂ ਠਾਉਣ ਆਇਆ, ਜਗਾਉਣ ਆਇਆ, ਸਮਾਏ ਦੇ ਵਿੱਚ ਤੈਨੂੰ ਨਵਾਂ ਜੀਵਨ ਦੇਣ ਆਇਆ। ਸਤਿਗੁਰੂ ਸ਼ਬਦ ਪੜ੍ਹਦੇ ਆ, ਕੀਰਤਨ ਕਰਦੇ ਆ, ਮਹਾਰਾਜ ਦਾ ਸ਼ਬਦ ਆਉਂਦਾ ਹੈ, ਉਜਲ ਕਹਿਹਾ ਝਿਲਕਣਾ ਘੁੱਟ ਮਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਮੈਂ ਹੁਣੇ ਸ਼ਬਦ ਪੜ੍ਹਿਆ ਨਾ, ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀ ਕਰਤਨ ਲਾਗੀ ਵਾਰ। ਗੁਰੂ ਉਹ ਸਮਰੱਥ ਸੂਰਮਾ ਹੈ ਜਿਹੜਾ ਇੱਕੇ ਪਲ ਵਿੱਚ ਮਨੁੱਖ ਨੂੰ ਦੇਵਤਾ ਬਣਾ ਦਿੰਦਾ ਹੈ। ਗੁਰ ਸਤਿਗੁਰ ਕੀ ਜੇ ਸ਼ਰਣੀ ਆਵੇ ਫਿਰ ਮਨੋਰੋਂ ਕੰਚ ਨੂੰ, ਮਰੀ ਹੋਈ ਜ਼ਮੀਰ ਦਾ ਨਕਾਰਿਆ ਹੋਇਆ ਮਨੁੱਖ ਪੂਜਣ ਯੋਗ ਬਣ ਜਾਂਦਾ ਹੈ। ਸੋਨੇ ਤੋਂ ਵੀ ਵੱਧ ਉਹਦੀ ਕੀਮਤ ਬਣ ਜਾਂਦੀ ਹੈ ਜੇ ਗੁਰੂ ਦੀ ਹਜ਼ੂਰੀ ਪ੍ਰਾਪਤ ਹੋ ਜਾਏ, ਗੁਰੂ ਦੀ ਸੰਗਤ ਨਸੀਬ ਹੋ ਜਾਏ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਕਿ ਕਹਿੰਦਾ ਭਾਂਡਾ ਬੜਾ ਲਿਸ਼ਕਦਾ, ਬੜਾ ਲਿਸ਼ਕਦਾ,
ਉਹ ਲਿਸ਼ਕਦੇ ਹੋਏ ਕਹਿ ਦੇ ਭਾਂਡੇ ਨੂੰ ਜਦੋਂ ਹੱਥ ਤੇ ਰਗੜੀਏ ਤੇ ਉਹਦੇ ਵਿੱਚੋਂ ਕਾਲਸ ਨਿਕਲ ਕੇ ਜਿਹੜੀ ਤਲੀ ਨੂੰ ਲੱਗ ਜਾਂਦੀ ਹੈ। ਉਹਨੂੰ 100 ਵਾਰੀ 1000 ਵਾਰੀ ਵੀ ਧੋ ਲਓ ਪਰ ਉਹਦੇ ਅੰਦਰ ਦੀ ਕਾਲਸ ਖਤਮ ਨਹੀਂ ਹੁੰਦੀ ਕਿਉਂਕਿ ਕਾਲਸ ਉਹਦੇ ਅੰਦਰ ਵਸੀ ਹੋਈ ਹੈ। ਬਾਹਰੋਂ ਲਿਸ਼ਕਦੇ ਆ ਸਾਫ਼ ਸੁਥਰਾ ਲੇਕਿਨ ਕਾਲਸ ਉਹਦੇ ਅੰਦਰ ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਸੱਜਣ ਸੀ ਨਾਲ ਮੈਂ ਚੱਲਦਿਆਂ ਨਾਲ ਚੱਲਾਂ ਨੂੰ ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਸਤਿਗੁਰੂ ਕਹਿੰਦੇ ਦੁਨੀਆਂ ਵਿੱਚ ਆਪਣਾ ਨਾਮ ਸੱਜਣ ਰੱਖ ਕੇ ਆਪਣੇ ਆਪ ਨੂੰ ਸੱਜਣ ਅਗਵਾਉਣ ਵਾਲੇ ਬੜੇ ਤੁਰੇ ਫਿਰਦੇ ਆ, ਬੜੇ ਸੱਜਣ ਹੋਣ ਦਾ ਦਾਵਾ ਕਰਦੇ ਆ, ਲੇਕਿਨ ਇਹਨਾਂ ਝੂਠੇ ਸੱਜਣਾਂ ਦਾ ਭੁਲੇਖਾ ਨਾ ਖਾਈ। ਸਤਿਗੁਰੂ ਕਹਿੰਦੇ ਸੱਜਣ ਉਹ ਜਿਹੜੇ ਗੁਰੂ ਨੇ ਅਕਾਲ ਪੁਰਖ ਨੇ ਸ਼ੁਭ ਗੁਣਾਂ ਦੇ ਰੂਪ ਦੇ ਵਿੱਚ ਤੈਨੂੰ ਬਖਸ਼ੇ ਹੈ, ਜਿਨ੍ਹਾਂ ਨੇ ਲੋਕ ਵਿੱਚ ਵੀ ਤੇਰੇ ਜੀਵਨ ਦੀ ਗਵਾਹੀ ਭਰਨੀ ਹੈ ਤੇ ਜਦੋਂ ਸਰੀਰ ਤਿਆਗ ਕਰਕੇ ਪਰਲੋਕ ਗਮਨ ਕਰਨਾ ਹੈ ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਵੀ ਤੇਰੇ ਜੀਵਨ ਦੀ ਗਵਾਹੀ ਭਰ ਲਈ ਅੱਗੇ ਰਹਿਣਗੇ। ਅੱਗੋ ਜਦ ਨਾਮ ਸ਼੍ਰੀ ਲੋਕ ਸੁ ਗਈਆ ਪਰਲੋਕ ਸੁਹੇਲਾ ਉਹਨਾਂ ਗੁਣਾਂ ਨੇ ਕਰਨਾ, ਉਸ ਰਾਜਾ ਨੇ ਉਸ ਹੁਕਮ ਨੇ ਜਿਹੜੀ ਗੁਰੂ ਦੇ ਸ਼ਬਦ ਵਿੱਚੋਂ ਸਾਨੂੰ ਮਿਲ ਰਹੀ ਹੈ। ਸਤਿਗੁਰੂ ਕਹਿੰਦੇ ਉਹ ਸੱਜਣ ਹੈ, ਉਹ ਸੱਜਣ ਐਸੇ ਸੱਜਣ ਕੀ ਜਿਹੜੇ ਕੁਝ ਕਦਮ ਨਾਲ ਚੱਲਣ ਤੇ ਮੁੜ ਕੇ ਜਿਹਨਾਂ ਤੋਂ ਵਿਛੜ ਜਾਣਾ। ਸੱਜਣ ਉਹ ਜਿਹਨਾਂ ਨੇ ਆਤਮਾ ਦੇ ਨਾਲ ਸਹਾਈ ਹੋਣ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ ਝੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਸਤਿਗੁਰੂ ਕਹਿੰਦੇ ਕੋਠੇ ਮੰਡਪ ਮਾੜੀਆਂ ਸ਼ਮਿਆਨੇ ਬੜੇ ਸੋਹਣੇ ਬਣਾ ਲਏ ਜਾਂਦੇ ਆ ਲੇਕਿਨ ਵਿੱਚੋਂ ਸੱਖਣੇ ਹੋਣ ਤੇ ਉਹ ਕਿਸੇ ਕੰਮ ਦੇ ਨਹੀਂ। ਰੌਣਕ ਸ਼ਿੰਗਾਰ ਕੋਈ ਮਕਾਨ ਬੜਾ ਸੋਹਣਾ ਬਣਾ ਲਿਆ, ਬੜਾ ਲੀਪਾ ਪੋਥੀ ਕਰ ਦਿੱਤੀ ਤੇ ਉਹਦੇ ਵਿੱਚ ਕੋਈ ਵਸਣ ਵਾਲਾ ਨਹੀਂ ਤੇ ਉਹ ਖੰਡਰ ਹੀ ਵੱਜਦਾ, ਹੌਲੀ ਹੌਲੀ ਉਹ ਚੜ ਜਾਂਦਾ, ਫਿੱਕਾ ਪੈ ਜਾਂਦਾ ਤੇ ਉਹਦੀ ਸੰਭਾਲ ਕਰਨ ਵਾਲਾ ਕੋਈ ਨਹੀਂ। ਸਤਿਗੁਰੂ ਕਹਿੰਦੇ ਬੱਗਾਂ ਬੱਗੇ ਕੱਪੜੇ ਤੀਰਥ ਮੰਝ ਵਸਨ। ਇਹ ਸੱਜਣ ਠੱਗ ਸੁਣ ਰਿਹਾ ਸ਼ਬਦ ਸਾਰਾ, ਗੁਰੂ ਨਾਨਕ ਸਾਹਿਬ ਪੜ੍ਹ ਰਹੇ ਬੱਗਾਂ ਬੱਗੇ ਕੱਪੜੇ ਤੀਰਥ ਮੰਝ ਵਸਨ ਘੁੱਟ ਘੁੱਟ ਜੀਆਂ ਖਾਵਣੇ। ਬੱਗੇ ਨਾ ਕਹੀਏ ਇੱਕ ਬਗਲਾ, ਇੱਕ ਬਗਲਾ। ਹੁਣ ਅਸੀਂ ਗੁਰਦੁਆਰੇ ਆਏ ਨਾ ਸਾਰੇ, ਗੁਰੂ ਘਰ ਆਏ ਹਾਂ, ਮੱਖ ਕਰਮ ਕੀ ਹੈ ਸਾਡਾ? ਕਰਮ ਇੱਕੋ ਹੀ ਹੈ। ਕਿਸੇ ਨੇ ਪੁੱਛਿਆ ਕਿੱਥੇ ਚੱਲੇ ਹੋ? ਅੱਜ ਗੁਰਦੁਆਰਾ ਸਿੰਘ ਸਭਾ ਚੱਲੇ ਹਾਂ ਦੀਵਾਨ ਵਿੱਚ। ਇਹ ਕਰਮ, ਇੱਕ ਕਰਮ ਆ ਗਿਆ, ਮਕਸਦ ਬੜੇ ਵੱਖੋ ਵੱਖਰੇ ਆ। ਹੁਣ ਕੋਈ ਇੱਥੇ ਆਇਆ ਵੀ ਲੰਗਰ ਛੱਕ ਕੇ ਚੱਲ ਜਾਣਾ, ਹੁਣ 3-4 ਸੱਜਣਾਂ ਦੇ ਮੈਂ ਦੱਸਤਾ ਬਾਬਾ ਜੀ ਸਾਡੀਆਂ ਚੱਪਲਾਂ ਗਵਾ ਗਈਆਂ, ਇੱਕ ਜਣਾ ਕੋਈ ਚੱਪਲਾਂ ਹੀ ਚੁੱਕ ਕੇ ਲੈ ਗਿਆ ਇੱਥੇ। ਕਈ ਵਾਰੀ ਕਈਆਂ ਦੇ ਮੋਬਾਈਲ ਵੀ ਕੱਢੇ ਜਾਂਦੇ ਆ, ਕਈਆਂ ਦੇ ਬਟੂਏ ਵੀ ਚੋਰੀ ਹੋ ਜਾਂਦੇ ਆ। ਕਈ ਆਏ ਹੈ ਇੱਥੇ ਗੱਲਾਂ ਬਾਤਾਂ ਕਰਕੇ ਚੱਲ ਜਾਣਾ ਤੇ ਕਈ ਐਸੇ ਸੱਜਣ ਨੇ ਜਿਹਨਾਂ ਨੇ ਆਉਣਾ ਤੇ ਗੁਰੂ ਦੇ ਕੋਲ ਬਹੁਤ ਕੁਛ ਕਮਾ ਕੇ ਚਲਾ ਜਾਣਾ। ਕਰਮ ਇੱਕ ਹੈ, ਮਕਸਦ ਵੱਖਰੇ ਵੱਖਰੇ। ਕਰਮ ਚੰਗਾ ਮਾੜਾ ਨਹੀਂ, ਕਰਮ ਕਰਨ ਦੇ ਪਿੱਛੇ ਦਾ ਮਕਸਦ ਇਹ ਨਿਰਧਾਰਤ ਕਰੇਗਾ ਵੀ ਤੂੰ ਗੁਰੂ ਕੋਲੋਂ ਕੀ ਲੈਣਾ। ਜੈਸੀ ਭੂਖ ਤੈਸੀ ਕਾ ਪੂਰਖ, ਜਿਹੋ ਜਿਹੀ ਭੁੱਖ ਲੈ ਕੇ ਜੇ ਲੰਗਰ ਛਕਣ ਆਇਆ ਗੁਰੂ ਨੇ ਦੇ ਦੇਣਾ, ਜੇ ਚੱਪਲਾਂ ਚੱਕਣ ਆਇਆ ਉਹ ਵੀ ਲੈ ਜਾਣਗੇ ਇੱਥੇ, ਜੇ ਕੋਈ ਚੁਗਲੀ ਨਿੰਦਿਆ ਕਰਨੀ ਉਹ ਵੀ ਕਰਕੇ ਚਲਾ ਜਾਏਗਾ, ਕੋਈ ਗੱਲ ਨਹੀਂ। ਤੇ ਜੇ ਗੁਰੂ ਦੇ ਕੋਲੋਂ ਕੁਛ ਖੱਟਣਾ ਹੈ ਤੇ ਭਾਵਨਾ ਲੈ ਕੇ ਆਏ ਹੈ ਤੇ ਗੁਰੂ ਫਿਰ ਆਤਮਿਕ ਜੀਵਨ ਬਖਸ਼ ਦਿੰਦਾ। ਕੋ ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਕਹਿੰਦੇ ਇੱਕ ਬਗਲਾ, ਇੱਕ ਬਗਲਾ ਤੀਰਥ ਤੇ ਬੈਠਾ ਹੈ, ਤੀਰਥ ਦੇ ਸਰੋਵਰ ਦੇ ਵਿੱਚ ਬੈਠਾ ਹੈ, ਇੱਕ ਲੱਤ ਤੇ ਖੜਾ ਹੈ ਤੇ ਬਗਲੇ ਦੀ ਇਸ ਹਰਕਤ ਤੋਂ ਉਹਨੂੰ ਭਗਤ ਨਾ ਸਮਝ ਲਿਓ ਕਿਤੇ। ਬਗਲਾ ਭਗਤੀ ਕਰਨ ਲਈ ਤੀਰਥ ਤੇ ਨਹੀਂ ਬੈਠਾ, ਤੀਰ ਦੇ ਸਰੋਵਰ ਵਿੱਚ ਭਗਤ ਬਣ ਕੇ ਨਹੀਂ ਖੜਾ। ਬਗਲੇ ਦੀ ਫਿਤਰਤ ਕੀ ਹੈ, ਬਗਲੇ ਦਾ ਮਕਸਦ ਕੀ ਹੈ? ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਏ। ਉਹਦਾ ਧਿਆਨ ਕੇਵਲ ਡੱਡੀ ਤੇ ਮੱਛੀ ਵੱਲ ਵੀ, ਕਿਹੜੀ ਕੋਈ ਡੱਡੀ ਤੇ ਮੱਛੀ ਮੇਰੀ ਸੀ ਚਾਹੇ ਤੇ ਘੁੱਟ ਕੇ ਖਾ ਜਾ। ਸਤਿਗੁਰੂ ਕਹਿੰਦੇ ਤੀਰਥ ਤੇ ਜਾਣ ਨਾਲ ਬਗਲਾ ਭਗਤ ਨਹੀਂ ਬਣ ਜਾਂਦਾ, ਅੰਦਰ ਦੀ ਬਿਰਤੀ। ਮੈਂ ਹੁਣ ਚਿੱਟੇ ਕੱਪੜੇ ਪਾ ਕੇ ਬੈਠਾ ਹੈ, ਤੁਹਾਨੂੰ ਲੱਗਦਾ ਵੀ ਬੜੇ ਵਧੀਆ ਬਾਬਾ ਜੀ ਇਹ ਬੜੇ ਸੋਹਣੇ ਹੈ, ਮੇਰੇ ਅੰਦਰ ਕੀ ਹੈ? ਗੁਰੂ ਜਾਣਦਾ ਹੈ ਤੇ ਗੁਰੂ ਨੇ ਸਾਡੀ ਅੰਦਰ ਦੀ ਖੇਡ ਨੂੰ ਵੇਖਣਾ ਹੈ। ਜੋ ਜੀ ਹੋਏ ਸੋ ਉਗਵੈ, ਮੂੰਹਾਂ ਕਹਿਆ ਵਾਓ ਬੀਜੇ ਬਿਖ ਮੰਗੇ ਅੰਮ੍ਰਿਤ ਵੇਖਿਓ ਨਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਗੱਲੀਆਂ ਸੀ ਚੰਗੀਆਂ, ਅਚਾਰੀ ਬੁਰੀਆਂ, ਮਨੋ ਕਸੂਦਾ ਕਾਲੀਆਂ ਬਾਹਰ ਚਿੱਟਵੀਆਂ। ਸਤਿਗੁਰੂ ਕਹਿੰਦੇ ਬਾਹਰ ਜਿੰਨੇ ਮਰਜ਼ੀ ਚਿੱਟੇ ਪਾਈ ਫਿਰ ਮੈਂ ਨਹੀਂ ਵੇਖਣੇ ਤੇਰੇ ਚਿੱਟੇ, ਅੰਦਰ ਤੇਰੇ ਕੀ ਹੈ ਮੈਨੂੰ ਇਹ ਚਾਹੀਦਾ। ਜੇ ਆਚਰਣ ਮਾੜਾ, ਮਨ ਦੀਆਂ ਬਿਰਤੀਆਂ ਕਾਲੀਆਂ ਨੇ ਤੇ ਸਤਿਗੁਰੂ ਕਹਿੰਦੇ ਬਾਹਰ ਦੇ ਚਿੱਟੇ ਮੈਨੂੰ ਪ੍ਰਵਾਨ ਨਹੀਂ। ਤੇ ਗੁਰੂ ਸਾਹਿਬ ਸਾਨੂੰ ਕਹਿ ਰਹੇ ਸਿੱਧਾ ਹੀ, ਮਹਾਰਾਜ ਕਹਿੰਦੇ ਉਹ ਮੇਰਾ ਕੀਰਤਨ ਕਰਨ ਵਾਲੇ ਰਾਗੀ ਆ, ਇੱਕ ਗੱਲ ਧਿਆਨ ਰੱਖੀ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੇਜਿਆ ਰਾਮ ਰਾਜੇ। ਤੇਰੇ ਅੰਦਰ ਜੇ ਸ਼ਬਦ ਨਾ ਵਸਿਆ ਤੇ ਤੇਰੀਆਂ ਰਾਗਾਂ ਤੇਰੇ ਉੱਚੇ ਸੁਰਾਂ ਨੂੰ ਮੈਂ ਨਹੀਂ ਪ੍ਰਵਾਨ ਕਰਨਾ। ਗੁਰੂ ਸਤਨਾਮ ਸ਼੍ਰੀ ਵਾਹਿਗੁਰੂ, ਮਹਾਰਾਜ ਸਪਸ਼ਟ ਕਹਿੰਦੇ ਆ ਕਿਤੇ ਲੋਕਾਂ ਦੀ ਸ਼ੋਭਾ ਲਈ ਕਰਮ ਕਰੇਗਾ ਤੇ ਮੈਨੂੰ ਪ੍ਰਵਾਨ ਨਹੀਂ। ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰੈ ਗੁਮਾਨ, ਜੇ ਕੀਰਤਨ ਕਰਕੇ ਮੇਰੇ ਮਨ 'ਚ ਘਮਾਂਡੀ ਆ ਗਿਆ ਵੀ ਬੜੀ ਵਾਹੀ ਬਾਈ ਮਿਲ ਗਈ, ਬਾਈ ਮੈਨੂੰ ਬੜੀ ਸ਼ਾਬਾਸ਼, ਬੜੇ ਵਧੀਆ ਸੁਰ ਲਾਏ, ਲੋਕਾਂ ਨੇ ਮੇਰੀ ਬੜੀ ਸਿਫਤ ਕੀਤੀ, ਸਤਿਗੁਰੂ ਕਹਿੰਦੇ ਨਾਨਕ ਨੇ ਫਲ ਜਾਤੇ ਜਿਉਂ ਕੁਝ ਚਿਰ ਇਸ਼ਨਾਨ, ਸਭ ਕੁਝ ਵਿਅਰਥ ਹੋ ਗਿਆ।
एक धर्मी धर्म करके गवारिया, सतगुरु कहिंदे धर्मी धर्म करे गवावे मंगे मोख द्वार, क्योंकि धर्मी ने धर्म किया सारी जिंदगी, उन्हें गवाया किदा, वह कहिंदा महाराज मैं मुक्ति दे दिओ, जो स्वार्थ झलक पिया किया होया धर्म भी व्यर्थ हो गया। खुदा दा नाम श्री वाहे, निस्वार्थ भावना गुरु फड़ दिंदा है। गुरु साहब कहते बगला बैठा तीर ते, लेकिन बैठने नाल बगला नहीं बनेगा, अंदर दी बिरती निर्धारित करेगी। सिमल रुख शरीर में मैं जन देख भलन, से फल कामने आवनी ते गुण मैं। एक सिंपल दा रुख वेखण विच बड़ा सोहना है। ये गुरु नानक दी सिक्ख्या दी गल कर रहे हैं, सिक्ख्या कमाई है, गुरु नानक दे शब्द नू कमाई है, यही तो कमाई नाल जानी है, यही तो सच्ची कमाई है। ये कोठियां कारा बंगले जो बंदा दुनिया विच जोड़दा है, ये कोई नाल थोड़ी लै जाणा इकट्ठा करके असीं। यह गुरु नानक का शब्द ही है जिन्हें अकाल पुरख के घर में सानू सुरखुरु करना है, तो शब्द के अधीन जे मर गए। सतगुरु कहते जम के मरना नहीं पैना, शब्द मरो पर जीवो सद ही ता फिर मरण ना हो। वो कहते सिंबल का रुख बड़ा सोहना है, उन्होंने फल भी बड़े मोटे मोटे लगे, बड़े वधिया वेखण विच बड़ा खूबसूरत है, लेकिन जो तोते जाते सिंबल के दरख्त ते बैठते हैं, तो फलों जो टुक मारते ते तोतियां दा सारा वहम दूर हो जाता। वह कहते रस की आस लैके आए सी, इचो रस तक की प्राप्त होना, सगो ये फल ने तो जबान ही कौड़ी कर दिती, कसैली कट दिती, मूँह बक बका कर दिता, फल फिके फुल बक बके काम ने आवे पत्त। वो कहते ऐसे सोहने दरख्त का की करना, ऐसे फलों का की करना जिन्हां अंदर रस नहीं, ऐसे शरीर का की लाभ जिन्हें कदे जिंदगी विच शब्द ही ना कमाया हो, जिन्हें कदे गुरु की अधीनगी ना मानी हो, जिन्हें कदे गुरु की रजा नूं ना कमाउण दा जतन कीता। सतगुरु कहते ऐसे शरीर का की लाभ, ऐसे शरीरक विखाव्या का की लाभ। अंधले भार उठाया डूगर वाट बहुत, अखी लोहड़ी नाल हां हों चढ़ दंगा कित, चाकरियां चंगेईयां अवर सियाणपा कित। सतगुरु कहते छड़ दे चाकरियां, छड़ दे सियाणपा, माफ करियो इत्थे ना मेरी फितरत पता की हुंदी है, मैं अपने तो ही ला लवां सारा कुछ, चंगा हुंदा वैसे किसी नूं टारगेट नहीं करना। बटरिंग बड़ी करते असीं, बटरिंग गुरु की हजूरी में बट रही, फलाना सिंह जी बड़ा वधिया जी, फलाना सिंह बड़ा वधिया, फलाना सिंह बड़ा वधिया, क्योंकि मन में भुख है ना दुनियावी शोभा, मन में भुख है, एक कुड़ियार मन भुखा है। कहिंदा लोग शोभा करन, लोगों की वड्याई मिले, दुनिया की वड्याई मिले, तो गुरु कहिंदा दुनिया की वड्याई पिछे भजेगा, जहान की नमोशी तो अलावा तेनों मिलना ही कुछ नहीं। तो गुरु की खुशी ली कर, गुरु की खुशी के कारण जे गुरु नु समर्पित होकर गुरु की पूजा करेगा, गुरु दीन दुनिया की इज्जत तेरी झोली में पा देगा। गुरसद नाम श्री वाहेगुरु, जिन नानक सतगुर पूजे तिन हर पूज करावा, जेडे गुरु के पूजक बन जाण ना सारा संसार उन्हां दी पूजा करता, जेडे शब्द की कमाई शब्द नु। ते एक गल याद रखियो, ये हुण गल नहीं कि असीं लोकां दा कोई निरादर कर लग जाणा, नहीं, मैं गल की कहना चाहुंदा समझियो, जिहड़ा गुरु का आदर करता है, जिहड़ा गुरु के भय विच है, वह जिंदगी विच कदे माड़ा कर्म करता नहीं, वह कदे किसी का निरादर करता नहीं, वह कदे किसी नूं कूड़ दे बोल बोलता नहीं। जिहदे अंदर अकाल पुरख के शब्द का प्रकाश हो गया, वह इहो कहिंदा फरीदा बुरे का भला कर, गुस्सा मन ना हंडाए, देही रोग ना लगे पल्ले सब कुछ पाए। वह कदे किसी का निरादर कर सकता है जिन्हें गुरु का आदर किया? निरादर कौन करेगा? जे मैं किसी नूं रुखे बोल बोलदा, इहदा मतलब मैं गुरु का आदर नहीं कर रहा, क्योंकि गुरु के शब्द की चेतना मेरे अंदर है ही नहीं, ता ही तो जबान विचों रुखा निकल रहा। गुरु की कहिंदा बिसर गई सब तात पराई, जदों गुरु की संगत मानदे आ किड्डा वड्डा मुकाम मिलदा। जब ते साध संगत मोहे पाई, जदों गुरु की संगत मिल जाए, एक पासे अज मैनूं मेरा भरा भी वैरी लगता है, मेरी मां भी मेरी दुश्मन लगती है, मेरा पिता मैनूं मेरा वैरी लगता, क्यों? क्योंकि जी मेरे नाल विदकरा कीता, मेरे भरा नूं ज्यादा दे दिता, मैनूं घट दे दिता, ये कुड़ियार मन की सोच है। लेकिन जो गुरु के शब्द नाल मेल होया, उदो दुश्मन भी मित्र लगन लग पाया। को सत नाम श्री वाहे, ना को वैरी नहीं बेगाना, सगल संग हम को बनाई। किड्डा विवेक बना दिता गुरु ने, वह माड़ा करेगा किसी का? जिहड़ा कहिंदा रब ने माड़ा किया, रब ने मेरे नाल आ किया, रब ने मेरे नाल ओह किया, जो गुरु की हजूरी मान ले ते ओ मन की कहिंदा है, जो प्रभ कीनो सो भल मान्यो ए समत साधु दे पाई। जो रब ने किया वह चंगा, अनुभव करिए तो सब कुछ है।
अनुभव मैं गल कर रही एक शब्द ने सज्जन ठाकुर नूं बदल दिता। यह शब्द जो सुनिया छुरा छुट गया चरणी डिग पिया उन्हें अपने किते कर्म सामने नजर आने लग पे। कहिंदा महाराज बख्शो अज्ञानता विच बड़े पाप कर बैठा पर हुण सुधारा बख्शो। गुरु साहब ने शब्द की दात बख्शी है सिखी का प्रचारक बनिया। एक सज्जन की मैं गल सुनाई सी तुहानू क्योंकि मेरा समा भी होता जाता मेरे को तकरीबन 5-7 मिनट का समा हो रहा है। सैकटरी साहब जो हुक्म करे मैं समाप्ति कर देनी है। एक बच्चा उहदा पिता उहनूं पढ़ाई लई भेजदा होस्टल विच ते जाण लग्या विदा कर लग्या। सुणियो गल नूं थोड़ा जिहा ध्यान नाल सुणियो। असीं गुरु कोलों किद्दां कमाउणा है किद्दां खटणा है किद्दां शब्द दी कमाई करनी है किद्दां करनी है। मत्था टेकणा केवल तन दा कर्म नहीं है मत्था टेकणा मन दा कर्म है। मत्था टेकणा अपने आप नूं गुरु अगे सरेंडर करना है भी इह धन गुरु ग्रंथ साहिब महाराज अज तो बाद मैं तेरे शब्द दे अधीन है। ओह गुरु के बचना जिंदगी कमाना उपरण करना गुरसिख मीत चलो गुरचाली जो गुरु कहे सोई भल मानो हर हर कथा नराली जो गुरु ने कह दिता उन्हों भला करके मनण का प्रण करना इनू कहते मत्था टेकना फिर सार्थक होंगे। जे मत्था 100 वारी टेक लिया तो मननी एक भी नहीं तो सतगुरु कहते अपराधी दुणा ने मैं ज्यों हंता मृगा है। वो अपराधी जिहड़ा शिकारी जमीन पर लेट जाता पर वह हिरण नू मत्था थोड़ी टेकद ਉਹਦਾ ਤਾਂ ਕੰਮ ਸ਼ਿਕਾਰ ਕਰਨਾ। ਸਤਿਗੁਰੂ ਕਹਿੰਦੇ ਜੇ ਤੇਰੇ ਅੰਦਰ ਭਾਵਨਾ ਨਹੀਂ ਤੇ 100 ਵਾਰੀ ਝੁਕੀ ਜਾ ਪ੍ਰਵਾਨ ਨਹੀਂ ਪਰ ਜੇ ਤੇਰਾ ਮਨ ਗੁਰੂ ਦੇ ਅੱਗੇ ਝੁਕ ਗਿਆ ਤਨ ਝੁਕੇ ਜਾਣਾ ਝੁਕੇ ਗੁਰੂ ਨੇ ਪ੍ਰਵਾਨ ਕਰ ਲੈਣਾ। ਆਖੋ ਸਾਧ ਨਾਮ ਸ਼੍ਰੀ ਵਾਹਿ ਗੱਲ ਤਾਂ ਮਨ ਦੀ ਹੈ ਨਾ। ਉਹ ਬੱਚਾ ਉਹ ਜਾਂਦਾ ਹੋਸਟਲ ਵਿੱਚ ਤੇ ਪਿਤਾ ਉਹਨੂੰ ਗੁਟਕਾ ਸਾਹਿਬ ਦਿੰਦਾ ਨਿਤਨੇਮ ਦਾ ਕਹਿੰਦਾ ਬੇਟੇ ਆਹ ਗੁਟਕਾ ਸਾਹਿਬ ਲੈ ਜਾ ਤੇ ਇਹਨੂੰ ਤੂੰ ਪੜ੍ਹੀ ਨਾ। वो कहिंदा इहनूं तूं पढ़ी ना। उहदा पिता कहिंदा वो कहिंदा पिता जी क्यों ना पढ़ा तुसीं देई क्यों रहे हो जे पढ़ना नहीं। वो कहिंदे पढ़ना तो तू वैसे भी नहीं क्योंकि नितनेम दे नाल धर्म कर्म दे नाल तेरा कोई संबंध नहीं तू इन्हां चीज़ां नूं मनदा नहीं लेकिन फिर भी मैं तैनूं इस करके दे रहा गुटका साहिब कि होस्टल विच जाएगा कल्ला होएगा चिंता लगेगी मन नूं कई वारी टेंशन पै जांदी है ना तेरी माता ने तेरे नाल होना ना मैं तेरे नाल होना ना तेरी भैन तेरे नाल चली आ। जे मन कित चिंतित होवे बेचैन होवे तो इहनूं एक बारी खोल के वेख लई तेरा मन शांत हो जाएगा। पिता कहिंदा उहनें अपने बाप का आदर किया तो गुटका साहब उहनें अपने झोले च रख लिया लै गया। 1.5 साल तक उहनें हाथ ही नहीं लाया गुटका साहब। एक दिन उहनूं एग्जाम की चिंता पेपरां की चिंता टेंशन बड़ी सता रही है सौ नहीं सकता बेचैन होया पिया करवटा बदली जाता मंजे ते उहदा ध्यान पिया उस टेबल ते जिथे गुटका साहब रखिया होया किताबां दे विच आम उहने किताबां दे विच जिद्दां किताबां रखी ते उहदा रख दिता उहने जाके उहने चुकिया ते चुक के पढ़ना शुरू कर दिता। लेट के जिद्दां कोई आपां नॉवल पढ़दे आ किताब लैके उह पढ़ रिहा उहदे मन विच कोई शरदा नहीं उह सिर्फ एक किताब दे रूप दे विच गुटका साहब पढ़ रिहा। ਉਹ ਪੜ੍ਹਦਾ ਤੇ ਉਹਨੂੰ ਕੁਝ ਸਮਝ ਨਾ ਆਇਆ। ਉਹਨੇ ਆਪਣੇ ਨਾਲ ਦੇ ਮਿੱਤਰ ਨੂੰ ਰੂਮਮੇਟ ਨੂੰ ਕਿਹਾ ਉਹ ਮੁੰਡਾ ਨਿਤਨੇਮ ਕਰਦਾ ਸੀ। ਉਹ ਕਹਿੰਦਾ ਯਾਰ ਤੂੰ ਆ ਪੜ੍ਹਦਾ ਰੋਜ਼ ਮੈਨੂੰ ਦੱਸ ਵੀ ਆ ਕੀ ਲਿਖਿਆ ਹੈ ਕੀ ਇਹ। ਉਹ ਕਹਿੰਦਾ ਐਡਾ ਵਿਦਵਾਨ ਤਾਂ ਭਰਾਵਾ ਮੈਂ ਵੀ ਨਹੀਂ ਮੈਨੂੰ ਵੀ ਨਹੀਂ ਪਤਾ ਕੀ ਲਿਖਿਆ ਪੜ੍ਹਦਾ ਜ਼ਰੂਰ ਹੈ ਮੈਂ ਪਰ ਮੇਰੇ ਕੋਲ ਅਰਥਾਂ ਵਾਲਾ ਗੁਟਕਾ ਸਾਹਿਬ ਹੈ ਉਹ ਮੈਂ ਤੈਨੂੰ ਦੇ ਦਿੰਦਾ ਤੂੰ ਆਪ ਹੀ ਪੜ੍ਹ ਲੈ। ਉਹ ਕਹਿੰਦਾ ਠੀਕ ਅਰਥਾਂ ਵਾਲਾ ਗੁਟਕਾ ਸਾਹਿਬ ਦਿੱਤਾ ਉਹਨੇ ਪੜ੍ਹਨਾ ਸ਼ੁਰੂ ਕੀਤਾ। ਉਹ ਪੜ੍ਹਦਾ ਹੈ ਤੇ ਉਹਨੇ 2 ਦਿਨਾਂ ਵਿੱਚ ਉਹ ਗੁਟਕਾ ਸਾਹਿਬ ਪੜ੍ਹ ਕੇ ਆਪਣੇ ਮਿੱਤਰ ਨੂੰ ਵਾਪਸ ਕਰ ਦਿੱਤਾ ਤੇ ਆਪਣੇ ਮਿੱਤਰ ਨੂੰ ਇਹ ਗੱਲ ਕਹਿੰਦਾ ਕਹਿੰਦਾ ਸੱਜਣਾ ਜਿਹਨੇ ਜਪਜੀ ਸਾਹਿਬ ਦਾ ਪਾਠ ਕਰ ਲਿਆ ਉਹ ਜ਼ਿੰਦਗੀ ਵਿੱਚ ਕਦੇ ਦੁਖੀ ਨਹੀਂ ਹੋ ਸਕਦਾ। ਕੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਕਹਿੰਦਾ ਤੂੰ ਇਹ ਗੱਲ ਕਹਿ ਰਿਹਾ ਤੂੰ ਨਾਸਤਿਕ ਬਿਰਤੀ ਦਾ ਬੰਦਾ ਜਿਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਧਰਮ ਕਰਮ ਨਾਲ ਕੋਈ ਸੰਬੰਧ ਨਹੀਂ ਨਾ ਕਦੇ ਤੂੰ ਬਾਣੀ ਪੜ੍ਹੀ ਨਾ ਕਦੇ ਤੂੰ ਨਿਤਨੇਮ ਕੀਤਾ ਤੂੰ ਇਹ ਗੱਲ ਕਹਿੰਦਾ ਅੱਜ ਤੱਕ ਮੇਰੇ ਦਿਲ ਵਿੱਚੋਂ ਇਹ ਗੱਲ ਨਹੀਂ ਨਿਕਲੀ ਤੂੰ ਕਿਵੇਂ ਕਹਿ ਸਕਦਾ। ਉਹ ਕਹਿੰਦਾ ਮੈਂ ਕੁਛ ਪ੍ਰਾਪਤ ਕੀਤਾ ਇਸ ਬਾਣੀ ਵਿੱਚੋਂ ਕੁਛ ਪ੍ਰਾਪਤ ਕੀਤਾ ਅਨੁਭਵ ਕੀਤਾ। ਉਹ ਕਹਿੰਦਾ ਕੀ ਅਨੁਭਵ ਕੀਤਾ। ਉਹ ਕਹਿੰਦਾ ਇਹ ਅਨੁਭਵ ਕੀਤਾ ਵੀ ਜਿਸ ਦਾ ਗੁਰੂ ਜਿਸ ਦਾ ਮੁਰਸ਼ਦ अपने सिख नूं जे ये गल सिखा दे केतियां दुख भूख सद मार ए पी दात तेरी दातार दुनिया के किसी दुख की औकात नहीं उस हिरदे नूं दुखी कर सकिया। को सतनाम हुण जिहड़ा परमेश्वर दे दित्ते दुखां नूं दात समझ के मन लवे। हुण असीं सुखां नूं दात कहिंदे ना भी घर विच पुत पैदा हो गया महाराज तेरी दात है तेरी वडियाई है तेरा शुक्र है
अगर उसे पुत का अकाल चलाना हो जाए तो फिर रब न गाला कढ़न लग्या कोई कसर ही नहीं छड़ दे। क्यों? क्योंकि सुखां नू दात मन्निया है, दुखां नू दात नहीं मन्निया। ते धन गुरु नानक साहिब महाराज कहिंदे है रब ने जो दिता है उन्हू शुकर करके मत्थे ते सिर मत्थे ते कबूल कर। ते जिन्हें दुखां नू दात समझ लिया कि दुनिया का कोई दुख है उस हिरदे नू दुखी कर सकता। बाबा मनी सिंह बंद बंद कटवाउंदा है किड्डा वड्डा डाढा दुख है, लेकिन हिरदा शब्द दे नाल इस तरह भिजिया होया है कि बंद बंद कटवाउंदिया होवे मुख दे विचों गुरु नानक साहिब जी दी बाणी निकल रही है को जद नाम वाहिगुरु। वह कहिंदा दुनिया का कोई उस दुख हिरदे नू दुखी नहीं कर सकता जिन्हें गुरु नानक दे इन्हां बचनां नू अपनी जिंदगी विच अनुभव कर लिया, महसूस कर लिया, कमा लिया। सरकार योग बाबा बंता सिंह जी पहुंच चुके आ। मैं अखीर विच अपनी गल कह के समाप्ति करा। भाई गुरदास जी कहिंदे आ गुरु दा सिखा गुरु दा लड़ छड़ के इधर उधर भज्या फिरदा है पर गुरु तो बिना तेरी सार किसी ने नहीं लई। उन्होंने उदाहरण दिते आ। भाई गुरदास जी कहिंदे आंबन की सदर कत मिटत आंबली खाए, पिता को प्यार ना परोसी पै पाई है, सागर की निध कत पाइयत पोखर से दिन कर सरदीप जोत न पजाई। मैं बेनती करा काका गुरप्रीत सिंह राजा ਅਤੇ ਜਸ਼ਨਪ੍ਰੀਤ ਸਿੰਘ ਉਹ ਸਟੇਜ 'ਤੇ ਆ ਜਾਣ, ਉਹਨਾਂ ਨੂੰ ਬੇਨਤੀ ਆ ਜਾਓ। ਉਹ ਕਹਿੰਦੇ ਜਿੱਦਾਂ ਪੱਕੇ ਰਸੀਲੇ ਅੰਬ ਵਰਗਾ ਸਵਾਦ ਕਦੇ ਇਮਲੀ ਤੋਂ ਜਾਂ ਕੱਚੀਆਂ ਅੰਬੀਆਂ ਤੋਂ ਨਹੀਂ ਮਿਲਦਾ, ਉਸੇ ਤਰ੍ਹਾਂ ਸਕੇ ਬਾਪ ਵਰਗਾ ਪ੍ਰੇਮ ਕਦੇ ਗਵਾਂਢੀ ਤੋਂ ਨਹੀਂ ਮਿਲਦਾ। ਗਵਾਂਢੀ ਲਾਡ ਜ਼ਰੂਰ ਕਰਦਾ, ਪਿਆਰ ਕਰਦਾ, ਬਾਪ ਦਾ ਸੁਭਾਅ ਸਖਤ ਹੁੰਦਾ, ਝਿੜਕਦਾ, ਡਾਂਟਦਾ, ਲੇਕਿਨ ਜਦੋਂ ਆਪਣੀ ਔਲਾਦ ਲਈ ਕੁਰਬਾਨੀ ਕਰਨ ਦੀ ਵਾਰੀ ਆਉਂਦੀ ਹੈ ਤਾਂ ਉੱਥੇ ਸਕੇ ਪਿਓ ਤੋਂ ਇਲਾਵਾ ਨਹੀਂ ਕੋਈ ਖੜਦਾ। ਸਤਿਗੁਰੂ ਭਾਈ ਗੁਰਦਾਸ ਜੀ ਕਹਿੰਦੇ ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈ, ਉਦਾਹਰਣ ਦੇ ਰਹੇ। ਸਾਗਰ ਕੀ ਨਿੱਧ ਕੱਤ ਪਾਈਏ ਤੇ ਕੋਕਰ ਸੇ ਦਿਨ ਕਰ ਸਰਦੀਪ ਜੋਤ ਨੇ ਪਜਾਈਏ। ਕਹਿੰਦੇ ਜਿਹੜੇ ਖਜ਼ਾਨੇ ਸਮੁੰਦਰ ਚੋਂ ਲੱਭਿਆ ਕਰਦੇ ਨੇ ਕਦੇ ਛੱਪੜਾਂ ਚੋਂ ਨਹੀਂ ਮਿਲਿਆ ਕਰਦੇ। ਬਗਲਾ ਛੱਪੜਾਂ ਦੀ ਸੰਗਤ ਕਰਦਾ ਹੈ, ਡੱਡੀਆਂ ਤੇ ਮੱਛੀਆਂ ਤੋਂ ਇਲਾਵਾ ਉਹਨੂੰ ਕੁਝ ਨਹੀਂ ਮਿਲਦਾ। ਹੰਸ ਜਿਹੜਾ ਹੈ ਉਹ ਸਮੁੰਦਰਾਂ ਦੇ ਕਿਨਾਰੇ ਰਹਿੰਦਾ ਹੈ, ਮਾਨ ਸਰੋਵਰ ਕੋਲੇ ਰਹਿ ਕੇ ਮੋਤੀ ਚੁਗਦਾ ਹੈ। ਦਿਨ ਕਰ ਸਰਦੀਪ ਜੋਤ ਨੇ ਪਜਾਈ ਹੈ, ਦੁਨੀਆਂ ਨੂੰ ਜਿਹੜੀ ਰੌਸ਼ਨੀ ਸੂਰਜ ਨੇ ਦੇਣੀ ਹੈ ਉਹ ਕਦੇ ਬਲਬਾਈਆਂ ਲਾਈਟਾਂ ਦੇ ਨਾਲ ਦੀਵਿਆਂ ਦੇ ਨਾਲ ਪੂਰੀ ਨਹੀਂ ਹੁੰਦੀ। ਇੰਦਰ ਵਰਖਾ ਸਮਾਨ ਪੂਜਤ ਨਹਿ ਕੂਪ ਜਲ, ਚੰਦਨ ਸੁਭਾਸ ਨਾ ਪਲਾਸ ਮਹਿਕਾਈ ਹੈ। ਉਹ ਕਹਿੰਦੇ ਦੁਨੀਆਂ ਨੂੰ ਪਾਣੀ ਦੀ ਕਮੀ ਜਿਹੜੀ ਮੀਂਹ ਨੇ ਪੂਰੀ ਕਰਨੀ ਹੈ ਉਹ ਕਦੇ ਖੂਹਾਂ ਦੇ ਪਾਣੀ ਨਾਲ ਜਾਂ ਟੂਬਲਾਂ ਦੇ ਨਾਲ ਮੋਟਰਾਂ ਦੇ ਨਾਲ ਪੂਰੀ ਨਹੀਂ ਕੀਤੀ ਜਾ ਸਕਦੀ। ਜਿਹੜੀ ਖੁਸ਼ਬੋਈ ਜਿਹੜੀ ਕੀਮਤ ਚੰਦਨ ਦੇ ਰੁੱਖ ਦੀ ਹੈ ਉਹ ਕਿਸੇ ਹੋਰ ਰੁੱਖ ਦੀ ਨਹੀਂ ਹੁੰਦੀ। ਕੋਈ ਵੀ ਰੁੱਖ ਹੈ, ਚਾਹੇ ਕੋਈ ਟਾਲੀ ਹੈ, ਚਾਹੇ ਕੋਈ ਕਿੱਕਰ ਹੈ, ਚਾਹੇ ਕੋਈ ਪਲਾਸ ਹੈ, ਚਾਹੇ ਕੋਈ ਅਰਿੰਡ ਹੈ, ਉਹ ਕੀਮਤ ਨਹੀਂ ਤੁਹਾਨੂੰ ਦਵਾ ਸਕਦਾ ਜਿਹੜੀ ਚੰਦਨ ਦੇ ਵਿੱਚੋਂ, ਜਿਹੜੇ ਗੁਣ ਚੰਦਨ ਦੇ ਅੰਦਰ ਨੇ। ਤੇ ਅਖੀਰ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਆ ਗੁਰੂ ਦਾ ਸਿੱਖਾ ਤੂੰ ਵੀ ਆਪਣੇ ਹਿਰਦੇ ਵਿੱਚ ਅੱਜ ਇੱਕ ਗੱਲ ਪੱਕੀ ਕਰ ਲੈ, ਟਿਕਾਣਾ ਬਣਾ ਲੈ, ਸ੍ਰੀ ਗੁਰੂ ਦਿਆਲ ਕੀ ਦਇਆ ਨਾ ਆਣ ਦੇਵੈ, ਜੋ ਖੰਡ ਬ੍ਰਹਿਮੰਡ ਉਹਦੇ ਅਸਤ ਲਹੁਤਾਈ ਹੈ। ਸੱਚੇ ਗੁਰੂ ਵਰਗੀ ਦਇਆ, ਸੱਚੇ ਗੁਰੂ ਵਰਗੀ ਉਦਾਰਤਾ, ਗੁਰੂ ਵਰਗਾ ਤਿਆਗ, ਗੁਰੂ ਵਰਗਾ ਪ੍ਰੇਮ ਤੈਨੂੰ ਦੁਨੀਆਂ ਦਾ ਕੋਈ ਦੇਵੀ ਦੇਵਤਾ ਨਹੀਂ ਦੇ ਸਕਦਾ, ਚਾਹੇ ਸਾਰਾ ਖੰਡ ਬ੍ਰਹਿਮੰਡ ਲੱਭ ਲਾ। ਕੋ ਸਤਨਾਮ ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ, ਗੁਰੂ ਤੋਂ ਵੱਡਾ ਕੋਈ ਦੇਵ ਦੇਵਤਾ ਨਹੀਂ। ਸੋ ਗੁਰੂ ਕਿਰਪਾ ਨਿਧਾਨ, ਸਤਿਗੁਰੂ ਬਖਸ਼ਣ ਹਾਰ ਨੇ ਕਿਰਪਾ ਕਰ ਲੈਣ ਮਹਾਰਾਜ, ਸਾਨੂੰ ਭੁੱਲਿਆਂ ਨੂੰ ਬਖਸ਼ ਲੈਣ, ਅਤੇ ਸਤਿਗੁਰੂ ਨਾਨਕ ਦੀ ਕਮਾਈ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਭੇਦ ਹੋ ਜਾਈਏ। ਸਾਧ ਸੰਗਤ ਜੀ, ਮੈਂ ਦੋ ਬੱਚਿਆਂ ਨੂੰ ਆਵਾਜ਼ ਮਾਰੀ ਹੈ, ਕਾਕਾ ਗੁਰਪ੍ਰੀਤ ਸਿੰਘ ਰਾਜਾ ਅਤੇ ਕਾਕਾ ਜਸ਼ਨਪ੍ਰੀਤ। ਬਾਬਾ ਬੰਤਾ ਸਿੰਘ ਜੀ ਪਹੁੰਚ ਚੁੱਕੇ ਹੈ, ਖੁੱਲ੍ਹਾ ਵਕਤ ਹੈ, ਉਹਨਾਂ ਨੇ ਆਪ ਸੰਗਤਾਂ ਨੂੰ ਗੁਰੂ ਜਸ ਨਾਲ ਜੋੜਨਾ ਹੈ। ਇਹ ਦੋ ਬੱਚਿਆਂ ਨੂੰ ਮੈਂ ਵਿਸ਼ੇਸ਼ ਤੌਰ 'ਤੇ ਗੁਰੂ ਘਰ ਦੇ ਹਜ਼ੂਰੀ ਰਾਗੀ ਹੋਣ ਦੇ ਨਾਤੇ ਮੈਂ ਆਪਣੇ ਤੌਰ 'ਤੇ ਇਹਨਾਂ ਨੂੰ ਅਸੀਸ ਦੇਣਾ ਚਾਹੁੰਦਾ, ਗੁਰੂ ਦੀ ਹਜ਼ੂਰੀ ਵਿੱਚ ਸਿਰੋ ਪਾਓ। ਇਹਦਾ ਕਾਰਨ ਕੀ ਹੈ? ਬੱਚਾ ਜਸ਼ਨਪ੍ਰੀਤ, ਇਹ ਨਿਰੰਤਰ ਜਦੋਂ ਦੀ ਪ੍ਰਭਾਤ ਫੇਰੀਆਂ ਦੀ ਸੇਵਾ ਚੱਲੀ ਹੈ ਉਦੋਂ ਦਾ ਇਹ ਬੜਾ ਆਗਿਆਕਾਰੀ ਹੈ। ਬਿਨਾਂ ਥੱਕੇ, ਬਿਨਾਂ ਕਿਸੇ ਗੱਲ ਦੀ ਵਿਰੋਧਤਾ ਕੀਤੇ, ਬਿਨਾਂ ਕੋਈ ਨੁਕਤਾਚੀਨੀ ਟੀਕਾ ਟਿੱਪਣੀ ਕੀਤੇ ਇਸ ਬੱਚੇ ਨੇ ਨਿਰੰਤਰ ਢੋਲਕੀ ਵਜਾਉਣ ਦੀ ਜਿਹੜੀ ਸੇਵਾ ਆ ਉਹ ਨਿਭਾਈ ਹੈ। ਇਹ ਕੋਈ ਸੌਖਾ ਕੰਮ ਨਹੀਂ, ਵੇਖਣ ਵਾਲੇ ਲੱਗਦਾ ਵੀ ਐਵੇਂ ਕੁੱਟਣੀ ਹੈ ਢੋਲਕੀ, ਨਹੀਂ ਭਾਈ ਇਹ ਸੌਖਾ ਕੰਮ ਨਹੀਂ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਆਉਣਾ,
ਤੇ ਨਿਰੰਤਰ ਜਿੰਨੇ ਦੇਰ ਤੱਕ ਸੰਗਤਾਂ ਨੇ ਸ਼ਬਦ ਗਾਉਂਦੇ ਜਾਣਾ ਕੀਰਤਨ ਕਰਦੇ ਜਾਣਾ ਇਹਨੇ ਸਾਨੂੰ ਇੱਕ ਵਾਰੀ ਵੀ ਹੱਥ ਨਹੀਂ ਲਾਉਣ ਦਿੱਤਾ ਐਡਾ ਸਾਥ ਇਹਨੇ ਨਿਭਾਇਆ ਇਸ ਬੱਚੇ ਨੇ ਮੈਂ ਤਹਿ ਦਿਲੋਂ ਇਹਦਾ ਧੰਨਵਾਦ ਵੀ ਕਰਦਾ ਤੇ ਗੁਰੂ ਚਰਨਾਂ ਅੱਗੇ ਅਰਦਾਸ ਕਰਦਾ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ਣ ਇਸੇ ਤਰ੍ਹਾਂ ਆਗਿਆਕਾਰੀ ਬਿਰਤੀ ਇਹ ਸਭ ਤੋਂ ਵੱਡਾ ਗੁਣ ਇਹਦੇ ਅੰਦਰ ਰਵੇ ਤੇ ਦੂਜੀ ਗੱਲ ਸਾਡੇ ਸੇਵਾਦਾਰ ਜੀ ਦਾ ਲੜਕਾ ਹਰਬੰਸ ਸਿੰਘ ਜੀ ਦਾ ਲੜਕਾ ਕਾਕਾ ਗੁਰਪ੍ਰੀਤ ਸਿੰਘ ਇਹ ਹਰ ਕਿਸੇ ਦੇ ਹਿੱਸੇ ਨਹੀਂ ਹੈ ਸੇਵਾ ਆਉਂਦੀ ਸੁਣਿਓ ਬਾਬਾ ਜੀ ਬੈਠੇ ਆ ਬਾਬਾ ਬੰਤਾ ਸਿੰਘ ਜੀ ਕਿਸੇ ਨੂੰ ਧਿਆਨ ਨਹੀਂ ਕਿਸੇ ਨੂੰ ਖਿਆਲ ਨਹੀਂ ਵੀ ਅਖੰਡ ਪਾਠ ਸਾਹਿਬ ਚੱਲ ਰਿਹਾ ਗੁਰੂ ਕੇ ਵਜ਼ੀਰ ਗੁਰੂ ਕੇ ਗ੍ਰੰਥੀ ਸਿੰਘ ਜਿਨ੍ਹਾਂ ਨੇ ਅੱਧੀ ਰਾਤ ਨੂੰ ਉੱਠ ਕੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰਬਾਣੀ ਪੜ੍ਹਨੀ ਹੈ ਇਹ ਕੋਈ ਸੌਖੀ ਸੇਵਾ ਨਹੀਂ ਇਹ ਸੌਖੀ ਸੇਵਾ ਨਹੀਂ ਅਕਾਲ ਪੁਰਖ ਦੀ ਕਿਰਪਾ ਤੋਂ ਬਿਨਾਂ ਨਿਭਾਈ ਨਹੀਂ ਜਾ ਸਕਦੀ ਤੇ ਗੁਰੂ ਦੇ ਵਜ਼ੀਰ ਦੀ ਸੇਵਾ ਜੇ ਖੱਟੀ ਹੈ ਤੇ ਕਾਕਾ ਗੁਰਪ੍ਰੀਤ ਸਿੰਘ ਰਾਜੇ ਨੇ ਖੱਟੀ ਹੈ ਇਹ ਅੱਧੀ ਰਾਤ ਨੂੰ ਇਹ ਬਿਮਾਰ ਸੀ ਇਹ ਬਿਮਾਰ ਚੱਲ ਰਿਹਾ ਕਈ ਦਿਨਾਂ ਤੋਂ ਅੱਜ ਮੇਰੀ ਵੀ ਸਿਹਤ ਨਹੀਂ ਚੰਗੀ ਇਹਨੂੰ ਬੜੀ ਬਿਮਾਰੀ ਲੱਗ ਗਈ ਪਲੇਟਾਂ ਘੱਟ ਗਈਆਂ ਸੈੱਲ ਘੱਟ ਗਏ ਬਹੁਤ ਹੀ ਜ਼ਿਆਦਾ ਨਡਾਲ ਸਰੀਰ ਮੈਨੂੰ ਪਤਾ ਸੀ ਵੀ ਜੇ ਮੈਂ ਹੋਰ ਕਿਸੇ ਨੂੰ ਕਿਹਾ ਤਾਂ ਉਹਨੇ ਠੋਕ ਕੇ ਜਵਾਬ ਦੇ ਦੇਣਾ ਇੱਕ ਹੀ ਬੱਚਾ ਹੈ ਜਿਹੜਾ ਆਗਿਆ ਦਾ ਪਾਲਣ ਕਰਨ ਵਾਲਾ ਕਿਉਂਕਿ ਕਿਹਾ ਵੀ ਉੱਥੇ ਜਾਂਦਾ ਜਿੱਥੇ ਮਾਣ ਹੋਵੇ ਮੈਂ ਇੱਕ ਵਾਰੀ ਕਿਹਾ ਮੈਂ ਕਿਹਾ ਰਾਜਾ ਸਿੰਘ ਇਹ ਸੇਵਾ ਕਹਿੰਦਾ ਸਤ ਬਚਨ ਵੀਰ ਜੀ ਮੈਂ ਬੇਸ਼ੱਕ ਬਿਮਾਰ ਹਾਂ ਜਾਂ ਕੁਛ ਵੀ ਹਾਂ ਬਿਨਾਂ ਗੱਲ ਨੂੰ ਟੋਕੇ ਹੋਏ ਸਾਰੀ ਸਾਰੀ ਰਾਤ ਜਾਗ ਕੇ ਗੁਰੂ ਕੇ ਵਜ਼ੀਰਾਂ ਦੇ ਲਈ ਚਾਹ ਬਣਾਉਣ ਦੀ ਇਹਨੇ ਮਹਾਨ ਸੇਵਾ ਕੀਤੀ ਆ ਗੁਰਜਦ ਨਾਮ ਸ਼੍ਰੀ ਵਾਹਿਗੁਰੂ ਇਹ ਪਿਉਂਦਾ ਰਿਹਾ ਇਕੱਲਾ ਬੱਚਾ ਹੈ ਬਹੁਤ ਹੀ ਵੱਡੀ ਵਡਿਆਈ ਦੇ ਯੋਗ ਹੈ ਤੇ ਇੱਥੇ ਮੈਂ ਇੱਕ ਗੱਲ ਕਹਿ ਦਿਆਂ ਭਾਈ ਗੁਰਦਾਸ ਜੀ ਦੀ ਗੱਲ ਹੈ ਹੁਣ ਅਸੀਂ ਇਹਨਾਂ ਗੱਲਾਂ ਤੋਂ ਕਿਸ ਪਾਸੇ ਭੱਜਦੇ ਹਾਂ ਵੀ ਕੀ ਲੈਣਾ ਉਹ ਕਹਿੰਦੇ ਪੰਜ ਬਾਰ ਗੰਗ ਜਾਏ ਬਾਰ ਪੰਜ ਪਰਾਗ ਨਹਾਏ ਤੈਸਾ ਪੁੰਨ ਇੱਕ ਗੁਰਸਿੱਖ ਕੋ ਨਵਾਏਗਾ ਕਹਿੰਦੇ ਪੰਜ ਵਾਰੀ ਗੰਗਾ ਜਾ ਲਓ ਪ੍ਰਯਾਗ ਵਰਗੇ ਮਹਾਨ ਤੀਰਥਾਂ ਤੇ ਜਾ ਕੇ ਜਿਹੜਾ ਪੁੰਨ ਮਿਲਦਾ ਹੈ ਜੇ ਕਿਸੇ ਗੁਰਸਿੱਖ ਦੀ ਗੁਰੂ ਦੇ ਪਿਆਰੇ ਦੀ ਸ਼ਬਦ ਸੁਣਾਉਣ ਵਾਲੇ ਦੀ ਸੇਵਾ ਕਰਦੇ ਹੋ ਨਾ ਉਹਦਾ ਇਸ਼ਨਾਨ ਪਾਣੀ ਕਰਨ ਦਾ ਪ੍ਰਬੰਧ ਤੁਸੀਂ ਕਰਦੇ ਹੋ ਤੇ ਉਹ ਮਹਾਨ ਪੁੰਨ ਤੁਹਾਨੂੰ ਇੱਕ ਗੁਰਸਿੱਖ ਦੀ ਸੇਵਾ ਵਿੱਚੋਂ ਮਿਲ ਜਾਂਦਾ ਗੁਰਜਦ ਨਾਮ ਸ਼੍ਰੀ ਵਾਹਿਗੁਰੂ ਸਿੱਖ ਕੋ ਪਿਲਾਏ ਪਾਣੀ ਭਾਉ ਕਰ ਪੁਰਖੇਤ ਅਸਮੇਧ ਜਗ ਫਲ ਸਿੱਖ ਕੋ ਜਿਵਾਇਕਾ ਉਹ ਕਹਿੰਦੇ ਅਸ਼ਮੇਧ ਵਰਗਾ ਜਗ ਅਸ਼ਮੇਧ ਜਗ ਕਰਨ ਵਰਗਾ ਫਲ ਜਿਹੜਾ ਹੈ ਇੱਕ ਗੁਰਸਿੱਖ ਨੂੰ ਪ੍ਰਸ਼ਾਦਾ ਛਕਾਉਣ ਵਿੱਚ ਮਿਲਦਾ ਹੈ ਇੱਕ ਗੁਰਸਿੱਖ ਨੂੰ ਜਲ ਪਾਣੀ ਛਕਾਉਣ ਵਿੱਚ ਮਿਲਦਾ ਹੈ ਜੈਸੇ ਸੱਤ ਮੰਦਿਰ ਕੰਚਨ ਕੇ ਉਸਾਰ ਦੀਨੇ ਤੈਸਾ ਬੁਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ ਜੇ ਭਾਵਨਾ ਦੇ ਨਾਲ ਕਿਸੇ ਨੂੰ ਸ਼ਬਦ ਦਾ ਪ੍ਰਸ਼ਾਦ ਵੰਡੀਏ ਨਾ ਤੇ ਚਾਹੇ ਸੌ ਸੋਨੇ ਦਾ ਮੰਦਿਰ ਉਸਾਰ ਕੇ ਦਾਨ ਕੀਤਾ ਜਾਵੇ ਸੌ ਸੋਨੇ ਦੇ ਮੰਦਿਰ ਦਾਨ ਕਰ ਜਿੰਨਾ ਫਲ ਇੱਕ ਗੁਰਸਿੱਖ ਨੂੰ ਸ਼ਬਦ ਸੁਣਾਉਣ ਦਾ ਮਿਲਦਾ ਗੁਰਦਾਦ ਨਾਮ ਸ਼੍ਰੀ ਵਾਹਿਗੁਰੂ ਜੈਸੇ 20 ਵਾਰ ਦਰਸ਼ਨ ਸਾਧ ਕੀਆ ਕਾਹੂ ਤੈਸਾ ਪਲ ਸਿੱਖ ਕੋ ਚਾਪ ਪਗ ਸੁਆਇਕਾ ਉਹ ਕਹਿੰਦੇ 20 ਵਾਰੀ ਕਿਸੇ ਮਹਾਂਪੁਰਖ ਦੇ ਕਿਸੇ ਸੰਤ ਦੇ ਰੱਬੀ ਰੂਹ ਦੇ ਦਰਸ਼ਨ ਕਰਨ ਦਾ ਫਲ ਜਿਹੜਾ ਹੈ ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਜਿਹੜਾ ਕਿਸੇ ਗੁਰਸਿੱਖ ਦੇ ਚਰਨ ਘੁੱਟ ਕੇ ਉਹਨੂੰ ਚੈਨ ਦੀ ਨੀਂਦ ਸਵਾ ਦੇਵੇ ਨਾ ਭਾਈ ਗੁਰਦਾਸ ਜੀ ਕਹਿੰਦੇ ਉਹਨੂੰ 20 ਵਾਰੀ ਅਕਾਲ ਪੁਰਖ ਦੇ ਸੰਤ ਦੇ ਦਰਸ਼ਨਾਂ ਦਾ ਪ੍ਰਤਾਪ ਮਿਲ ਜਾਂਦਾ ਗੁਰਸਦ ਨਾਮ ਸ਼੍ਰੀ ਵਾਹਿ ਸੋ ਇਹਨਾਂ ਬੱਚਿਆਂ ਨੇ ਬੜੀ ਸੇਵਾ ਖੱਟੀ ਹੈ ਵਾਕਈ ਦਿਲ ਚੋਂ ਅਸੀਸਾਂ ਲਈਆਂ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਸਰਬੱਤ ਸੰਗਤ ਦੇ ਸਿਰ ਤੇ ਮਿਹਰ ਭਰ ਹੱਥ ਰੱਖਣ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਸਰਬੱਤ ਦਾ ਧੰਨਵਾਦ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਹੁਣ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ ਆਪ ਸੰਗਤਾਂ ਨੂੰ ਗੁਰੂ ਜਸ ਨਾਲ ਜੋੜਨਗੇ ਉਹ ਤੋਂ ਪਹਿਲਾਂ ਕਾਕਾ ਗੁਰਪ੍ਰੀਤ ਸਿੰਘ ਜੀ ਰਾਜਾ ਤੇ ਕਾਕਾ ਜਸ਼ਨਪ੍ਰੀਤ ਸਿੰਘ ਆ ਜਾਣ ਉਹਨਾਂ ਨੂੰ ਸਿਰੋਂ ਪਾਓ ਭੇਟ ਕਰਨਾ ਗੁਰੂ ਦੀ ਹਜ਼ੂਰੀ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਅਨਮੋਲ ਸਿੰਘ ਜੀ ਇੱਥੋਂ ਦਾ ਹਜ਼ੂਰੀ ਰਾਗੀ